ਅਸੀਂ ਤਕਰੀਬਨ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਜਿੰਨੇ ਵੀ ਬਲੋਕ ਹੈ, ਖਾਸ ਕਰ ਮੈਂਬਰ ਪਾਰਲੀਮੈਂਟ ਜਿਹੜੀ ਕੌਂਸਟੀਚੁਐਂਸੀ ਦੇ ਅੰਦਰ ਆਉਂਦੇ ਨੇ, ਅਟਾਰੀ, ਚੁਗਾਵਾਂ, ਹਰਸਾ ਸ਼ੀਨਾ, ਅਜਨਾਲਾ, ਰਮਦਾਸ, ਮਜੀਠਾ, ਇਹਨਾਂ 'ਤੇ ਅਸੀਂ ਆਪ ਵਿਜਿਟ ਕਰ ਰਹੇ ਹਾਂ। ਸਾਡੇ ਜਿਹੜੇ ਸਰਪੰਚ ਸਾਹਿਬ ਜਿਹੜੇ ਇਲੈਕਸ਼ਨਾਂ ਲੜ ਰਹੇ ਨੇ, ਮੈਂਬਰ ਪੰਚਾਇਤ ਸਾਹਿਬ ਜਿਹੜੇ ਇਲੈਕਸ਼ਨਾਂ ਲੜ ਰਹੇ ਨੇ, ਉਹਨਾਂ ਦੀ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਚੁੱਲ੍ਹਾ ਟੈਕਸ ਦੀਆਂ ਰਸੀਦਾਂ ਸਰਕਾਰ ਦੇ ਜਿਹੜੇ ਨੁਮਾਇੰਦੇ ਨਹੀਂ ਦੇ ਰਹੇ, ਔਰ ਕੋਈ ਸੈਕਟਰੀ ਨਹੀਂ ਬੈਠਾ, ਸਾਰੇ ਸੈਕਟਰੀ ਗੈਰ ਹਾਜ਼ਰ ਨੇ ਇੱਥੇ। ਜ਼ਰੂਰ ਇੱਥੇ ਕਿਉਂਕਿ ਸਵੇਰੇ ਧਰਨਾ ਹੋ ਗਿਆ ਸੀ, ਇੱਥੇ ਹੁਣ ਕੁਝ ਬੈਠੇ ਨੇ। ਹਰਸ਼ਾ ਸ਼ੀਨਾ ਜਾ ਕੇ ਵੇਖ ਲਓ, ਸੈਕਟਰੀ ਨਹੀਂ ਹੈਗੀ, ਮੇਰਕੇ ਬਲੋਕ 'ਚ ਸੈਕਟਰੀ ਨਹੀਂ ਹੈਗੀ, ਹੁਣ ਮਜੀਠੇ ਜਾ ਰਹੇ ਹਾਂ। ਸਰਕਾਰ ਇਹ ਇਲੈਕਸ਼ਨ ਹੁੰਦੀ ਹੈ ਦੇਸ਼ ਨੂੰ ਮੁੱਢ ਤੋਂ ਮਜ਼ਬੂਤੀ ਲਿਆਉਣ ਲਈ, ਲੋਕਤੰਤਰ ਦੀ। ਜੇ ਲੋਕਤੰਤਰ ਮੁੱਢ ਦੀ ਜੜ੍ਹਾਂ ਹੀ ਕੁਕਲੀਆਂ ਹੋਣਗੀਆਂ ਤਾਂ ਫਿਰ ਲੋਕਤੰਤਰ ਕਿਵੇਂ ਚੱਲੇਗਾ ਜੀ? ਸਭ ਤੋਂ ਜਿਹੜੀ ਮਜ਼ਬੂਤੀ ਦੇਸ਼ ਨੂੰ ਪ੍ਰਧਾਨ ਕਰਦੀ, ਉਹਦੀ ਛੋਟੀ ਇਲੈਕਸ਼ਨ ਸਰਪੰਚੀ ਦੀ, ਮੈਂਬਰ ਪੰਚਾਇਤ ਦੀ। ਅੱਜ ਜੋ ਸਾਡੇ ਕਰੀਬ 10,000 ਹੋਣੇ ਆ ਮੈਂਬਰ ਪੰਚਾਇਤ ਅਤੇ ਸਰਪੰਚ ਲਾ ਕੇ ਟੋਟਲ, ਜੇ ਤੁਸੀਂ ਜ਼ਿਲ੍ਹੇ ਦੇ ਲਾਓਗੇ, ਪੋਸਟਾਂ ਵਾਸਤੇ ਨੁਮਾਇੰਦਗੀਆਂ ਭਰਨੀਆਂ ਲੋਕਾਂ ਨੇ। ਇੱਕ ਦਿਨ ਰਹਿ ਗਿਆ, 4 ਤਰੀਕ ਅੱਜ ਤਾਂ ਮੁੱਕ ਗਿਆ, ਪਰ ਕੋਈ ਇਹਦੇ 'ਤੇ ਤਵੱਜੋ ਦੇਣ ਨੂੰ ਤਿਆਰ ਨਹੀਂ। ਸਾਰੇ ਸੈਕਟਰੀ ਜਿੰਨੇ ਵੀਡੀਓ ਆ, ਉਹ MLA ਦੀ ਅਤੇ ਸੰਬੰਧਿਤ ਜਿਹੜਾ ਇਲਾਕੇ ਦਾ, ਚਾਹੇ ਮੰਤਰੀ ਆ, ਚਾਹੇ MLA, ਚਾਹੇ ਹਾਰਿਆ ਵਾ, ਉਹਦਾ ਦਿਸ਼ਾ ਨਿਰਦੇਸ਼ ਲੈ ਰਹੇ ਆ। ਤੁਸੀਂ ਅੱਜ ਜਾ ਕੇ ਵੇਖ ਲਓ, ਮੀਡੀਆ ਜਿਹੜੇ ਹਾਰੇ ਨੇ ਉਹਨਾਂ ਦੇ ਘਰ ਮਤਲਬ ਪਰਤੀਆਂ ਜਾ ਕੇ ਕੱਟੀਆਂ ਵੀ ਗਈਆਂ, ਉਹਨਾਂ ਦੇ ਸਾਰਾ ਕੁਝ ਉਹਨਾਂ ਦਾ ਪਲੈਨ ਕਰਕੇ ਪੂਰੇ ਵਧੀਆ ਤਰੀਕੇ ਨਾਲ ਭਰ ਕੇ ਪੇਪਰ, ਦੂਜਿਆਂ ਦੇ ਇੱਦਾਂ ਰਹਿ ਜਾਣੇ, ਕਿਸੇ ਦਾ ਰਹਿ ਗਿਆ, ਕਿਸੇ ਦਾ ਭਰਿਆ ਗਿਆ, ਕਿਸੇ ਦਾ SC ਸਰਟੀਫਿਕੇਟ ਨਹੀਂ ਮਿਲ ਰਿਹਾ, ਮੁੜ ਕੇ ਫਿਰ ਕਹਿ ਦੇਣਗੇ ਜੀ ਅਸੀਂ ਇਲੈਕਸ਼ਨ ਜਿੱਤ ਗਏ ਹਾਂ। ਇਹ ਇਲੈਕਸ਼ਨ ਜਿੱਤੀ ਨਹੀਂ, ਇਹ ਇਲੈਕਸ਼ਨ ਖੋਈ ਹੈ, ਇਹ ਇਲੈਕਸ਼ਨ ਲੁੱਟੀ ਹੈ। ਸੋ ਅਸੀਂ ਬੇਨਤੀ ਕਰਦੇ ਇਲੈਕਸ਼ਨ ਕਮਿਸ਼ਨ ਨੂੰ, ਚੋਣ ਕਮਿਸ਼ਨ ਨੂੰ, ਕਿ ਪਿਛਲੇ 4 ਦਿਨ ਦਾ ਜਿੰਨੇ ਵੀਡੀਓ ਆ, ਜਿੰਨੇ ਸੈਕਟਰੀ ਆ, ਇਹਨਾਂ ਦੀਆਂ ਲੋਕੇਸ਼ਨਾਂ ਕਢਾਓ, ਇਹ ਕਿੱਥੇ ਬੈਠੀ ਸੀ। ਕੋਈ ਆਪਣੀ ਸੀਟ 'ਤੇ ਨਹੀਂ ਹੈਗਾ, ਕੋਈ ਤੁਹਾਡੀ ਗੱਲ ਮੰਨਣ ਨੂੰ ਤਿਆਰ ਨਹੀਂ, ਕੋਈ DC ਦੀ ਸੁਣਨ ਨੂੰ ਤਿਆਰ ਨਹੀਂ, DC ਆਪਣੇ ਹੱਥ ਖੜੇ ਕਰੀ ਬੈਠੇ ਆ, ਸਾਡੀ ਨਹੀਂ ਸੁਣਦੇ, ਸ਼ਿਕਾਇਤਾਂ ਕਰ ਕਰ ਹਾਰ ਗਏ ਆ, ਕੋਈ ਇਹਨਾਂ ਦੇ ਕੰਮ 'ਤੇ ਜੂ ਨਹੀਂ ਸਕਦੀ। ਔਰ ਇਹਦੇ ਨਾਲ ਲਾਅ ਐਂਡ ਆਰਡਰ ਖਰਾਬ ਹੋਏਗਾ ਪੰਜਾਬ ਦੇ, ਜੇ ਇਹਨੂੰ ਵੋਟਾਂ ਪਾਉਣ ਦਾ ਅਧਿਕਾਰ ਹੀ ਨਹੀਂ ਦਿਓਗੇ ਤਾਂ ਫਿਰ ਡੈਮੋਕ੍ਰੇਸੀ ਕਿਵੇਂ ਰਹੂਗੀ? ਔਰ ਇਹ ਸੈਕਟਰੀ ਦੇ ਇਸ ਲੈਵਲ ਤੱਕ ਚਲੇ ਗਏ ਆ ਵੀ ਵੀਡੀਓ ਅਸੀਂ ਹਰ ਚੇਸੀ ਨੇ ਬੈਠੇ ਹਾਂ, ਵੀਡੀਓ ਦਾ ਸੈਕਟਰੀ ਮੇਰਾ ਫੋਨ ਨਹੀਂ ਚੁੱਕਦਾ। ਇਹਨਾਂ ਨੇ ਕੀ ਕੀਤਾ, ਕਾਰਨ ਕੀ, ਇਹ ਵੀ ਸੁਣ ਲਓ। 1.5-2 ਸਾਲ ਹੋ ਗਏ ਆ ਪ੍ਰਬੰਧਕ ਲੱਗੇ, ਆਲਮੋਸਟ ਕਿਤੇ ਇਹਨਾਂ ਲਾਤੇ ਆ, ਕਿਤੇ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਸਾਰੇ ਲੱਗੇ, ਸਾਰੀਆਂ ਪੰਚਾਇਤਾਂ ਲੁੱਟ ਕੇ ਖਾ ਗਏ ਆ ਵੀਡੀਓ ਦੇ ਸੈਕਟਰੀ। ਉਹਨਾਂ ਨੂੰ ਡਰ ਹੈ ਵੀ ਸ਼ਾਇਦ ਸਰਕਾਰ ਜੇ ਅਸੀਂ ਇਹਨਾਂ ਦੇ ਆਖੇ ਨਾਲ ਲੱਗੇ ਤਾਂ ਸ਼ਾਇਦ ਸਾਡੀਆਂ ਇਨਕੁਆਇਰੀਆਂ ਖੁੱਲਣਗੀਆਂ, ਅਤੇ ਮੈਂ ਵਾਰਨਿੰਗ ਦਿੰਦਾ ਤੁਹਾਨੂੰ ਇਸ ਗੱਲ ਦੀ, ਘਬਰਾਓ ਨਾ, ਕਾਨੂੰਨ ਹੈ, ਇਕੱਲੇ ਇਹਨਾਂ ਦੇ ਹੱਥ ਕਾਨੂੰਨ ਨਹੀਂ, ਕਾਨੂੰਨ ਸਾਡੇ ਹੱਥ ਵੀ ਹੈ, ਤੁਹਾਡੀ ਇਕੱਲੇ ਦੀ ਇਨਕੁਆਇਰੀ ਕਰਾਵਾਂਗੇ ਵੀ ਕਿੰਨਾ ਪੈਸਾ ਤੁਸੀਂ ਕੁੱਟਿਆ ਇੱਥੋਂ ਸਾਰਾ, ਇਕੱਲੇ ਦਾ ਪੈਸਾ ਇੱਕ ਵਸੂਲਾਂਗੇ ਅਸੀਂ, ਜਿਹੜਾ ਤੁਸੀਂ ਆਪਣੀ ਲੁੱਟ ਨੂੰ ਬਚਾਉਣ ਵਾਸਤੇ ਇਹਨਾਂ ਦਾ ਸਾਥ ਦੇ ਰਹੇ ਜੇ। ਕਾਰਗਰ ਦੀ ਪਰਫਾਰਮੈਂਸ ਤੁਸੀਂ ਜੋ ਤੁਹਾਡੇ ਸਾਹਮਣੇ ਪਿੱਛੇ ਹੋਈ ਹੈ ਲੋਕ ਸਭਾ 'ਚ, ਉਹ ਤੋਂ ਪਲੱਸ ਜਾਊਗੀ। ਜੇ ਪਰਫਾਰਮੈਂਸ ਇਹਨਾਂ ਦੀ ਚੰਗੀ ਹੁੰਦੀ ਫਿਰ ਨਿਰਪੱਖ ਚੋਣਾਂ ਕਰਾਉਂਦੇ, ਪੱਖਪਾਤ ਨਾ ਕਰਦੇ, ਲੜਨ ਦਿਓ, ਜਿਹੜਾ ਜਿੱਤ ਗਿਆ ਹੋਊਗਾ ਲੋਕਾਂ ਲੜਨ, ਤੁਹਾਨੂੰ ਪਤਾ ਲੱਗ ਜੂ ਤੁਸੀਂ ਕੀ ਕੀਤੀ, ਕਾਰਗੁਜ਼ਾਰੀ ਕੀ ਹੈ। ਇਹ ਇਸ਼ਤਿਹਾਰਾਂ ਨਾਲ ਚੱਲਣ ਵਾਲੀ ਸਰਕਾਰ, ਇਹਨਾਂ ਦਾ ਮੰਨਣਾ ਕਿਸੇ ਹੈ, ਜੋ ਇਸ਼ਤਿਹਾਰ ਦਿਖ ਰਹੇ ਨੇ ਉਹ ਸਾਰਾ ਕੁਛ ਹੈ, ਧਰਾਤਲ ਦੀ ਸਥਿਤੀ ਬੜੀ ਚੇਂਜ ਹੈ, ਕਾਨੂੰਨ ਵਿਵਸਥਾ ਬੁਰੀ ਤਰ੍ਹਾਂ ਫੇਲ ਹੈ, ਡਰੱਗ ਪਿੰਡਾਂ ਦੇ ਵਿੱਚ ਵੜ ਚੁੱਕਾ ਹੈ, ਫਰੌਤੀਆਂ ਧੜਾਧੜ ਵਸੂਲੀਆਂ ਜਾ ਰਹੀਆਂ, ਕੱਲ ਆ ਰਹੀਆਂ ਸਰਪੰਚਾਂ ਨੂੰ, ਤੂੰ ਬਹਿ ਜਾ, ਗੈਂਗਸਟਰ ਕਾਦਾ ਕਰ ਰਹੇ, ਤੈਨੂੰ ਖਲੋਣ ਨਹੀਂ ਦੇਣਾ, ਤੈਨੂੰ ਬਹਿਣ ਨਹੀਂ ਦੇਣਾ, ਕੀ ਮਤਲਬ ਮਜ਼ਾਕ ਬਣਾਤਾ ਲੋਕਤੰਤਰ ਦਾ, ਕੋਈ ਸੁਣਨ ਨੂੰ ਤਿਆਰ ਨਹੀਂ ਗਾ। ਜਿਹੜੇ ਕੋਈ ਲੜਨਾ ਚਾਹੁੰਦੇ ਆ ਉਹਨਾਂ ਨੂੰ ਇਹ ਰਸੀਦਾਂ ਦੇਣ ਨੂੰ ਤਿਆਰ ਨਹੀਂ। ਚੁੱਲ੍ਹਾ ਟੈਕਸ ਸਾਹਿਬ, ਜਿਹੜੀਆਂ ਵੋਟਸ ਕੱਟੀਆਂ ਹੋਈਆਂ ਜੀ, ਵੇਖੋ ਕਈ ਵੋਟਸ ਦੇਖਿਆ ਗਿਆ, ਕਈਆਂ ਦੀਆਂ ਵੋਟਾਂ ਹੀ ਨਹੀਂ ਆਈਆਂ, ਕੀ ਕਹਿਣਾ? ਇਹਨਾਂ ਨੇ ਕੀ ਕੀਤਾ, ਜਦੋਂ ਲੋਕ ਸਭਾ ਇਲੈਕਸ਼ਨ ਆ ਰਹੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਪ੍ਰੀ ਪਲੈਨਡ, ਇਹਨਾਂ ਸੈਕਟਰੀਆਂ ਨੇ, ਵੀਡੀਓ ਨੇ, ਰਲ ਕੇ ਸਾਰਿਆਂ ਨੇ, ਸਰਕਾਰ ਨੇ, ਇਹਨਾਂ ਦੇ ਜਿਹੜੇ
ਆਮ ਆਦਮੀ ਪਾਰਟੀ ਦੇ MLA ਉਹਨਾਂ ਨੇ ਜਿੱਥੋਂ ਜਿੱਥੋਂ ਹਾਰੇ ਸੀ, ਇਹਨਾਂ ਨੂੰ ਪਤਾ ਇੱਥੇ ਕਾਂਗਰਸ ਜਿੱਤੀ ਹੈ ਔਰ ਮੋਸਟਲੀ ਇਹਨਾਂ ਤੋਂ ਸਾਰੀ ਜਗ੍ਹਾ ਤੇ ਇਹੀ ਜਿੱਤਿਆ 80-70% ਜਿੱਤਿਆ। ਇਹਨਾਂ ਨੇ ਸਾਰੀਆਂ ਪਲੈਨ ਦੇ ਨਾਲ ਵਾਰਡਾਂ ਦੇ ਵਿੱਚ ਵੋਟਾਂ ਖਿਲਾਰ ਦਿੱਤੀਆਂ ਨੇ, ਘਰਾਂ ਦੇ ਵਿੱਚ 5 ਜੀਅ ਰਹਿ ਰਹੇ, 5 ਜੀਆਂ ਦੇ ਵੋਟਾਂ ਅਲੱਗ ਅਲੱਗ ਵਾਰਡ 'ਚ ਪੈਣੀਆਂ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿਤੇ ਵੋਟਾਂ ਕੱਟ ਹੀ ਦਿੱਤੀਆਂ ਨੇ, 200-200 250 ਵੋਟ ਕੱਟੀ ਹੈ ਔਰ ਕੋਈ ਜਵਾਬ ਦੇ ਨਹੀਂ ਗਾ। ਕੱਲ੍ਹ ਅਜੇ ਇਹਨਾਂ ਨੇ ਲਿਸਟਾਂ ਦਿੱਤੀਆਂ ਨੇ, ਅੱਜ ਇੱਕ ਦਿਨ ਨੁਮਾਇੰਦਗੀ ਦਾ, ਜੇ ਦੱਸੋ ਕਿੱਦਾਂ ਬੰਦਾ ਪੂਰੇ ਕਰੂਗਾ। ਦੂਜੀ ਗੱਲ ਇਹਦੀ ਇਲੈਕਸ਼ਨ ਦੇ ਪਿੰਡਾਂ ਨਾਲ ਸੰਬੰਧਿਤ ਹੈ, ਇੱਥੇ ਬਹੁਤੇ ਪੜ੍ਹੇ ਲਿਖੇ ਲੋਕ ਨਹੀਂ ਹੈ ਜਿਹਨਾਂ ਨੂੰ ਬਹੁਤ ਜ਼ਿਆਦਾ ਜਾਣਕਾਰੀ, ਉਹਨਾਂ ਵਿਚਾਰਿਆਂ ਨੂੰ ਪਤਾ ਹੀ ਕੁਛ ਨਹੀਂ, ਕੱਜਲ ਖੁਆਰ ਹੋ ਰਹੇ, ਕੋਈ SDM ਵਾਲੇ ਭੇਜ ਦਿੰਦਾ, SDM ADC ਵਾਲੇ ਭੇਜ ਦਿੰਦਾ, ADC BDO ਵਾਲੇ ਭੇਜ ਦਿੰਦਾ, ਅਗਲੇ ਵੇਲੇ ਸੈਕਟਰੀ ਲੱਭ ਨਹੀਂ ਡੇ। ਇਨਕੁਆਰੀ ਉਹਦੀ ਖੁੱਲ੍ਹਣੀ ਜਿਹਨੇ ਪਰਨਾ ਨਹੀਂ ਪਾਉਣਾ, ਜਿਹਨੇ ਪਰਨਾ ਪਾ ਲਿਆ ਇਨਕੁਆਰੀ ਉਹਦੇ ਗੋਦੀਆਂ 'ਚ ਬੈਠੇ ਜਿੰਨਾ ਗਬਨ ਕੀਤੇ, ਜਿੰਨਾ ਗਬਨ ਕੀਤੇ ਉਹ ਗੋਦੀਆਂ 'ਚ ਬੈਠੇ ਆ। ਜਿਹੜੇ ਸਾਹਮਣੇ ਲੜਨਾ ਚਾਹੁੰਦੇ ਉਹ ਬਿਲਕੁਲ ਸਾਫ਼ ਸੁਥਰੇ ਅਕਸ ਵਾਲੇ ਬੰਦੇ ਆ, ਉਹਨਾਂ ਕੋਈ ਗਬਨ ਨਹੀਂ ਕੀਤਾ, ਜਿਹਨਾਂ ਮਾਲ ਮਤਾ ਛੱਕਿਆ ਗੋਦੀ 'ਚ ਉਹਨਾਂ ਦੀ 'ਚ ਬੈਠੇ, ਉਹਨਾਂ ਦੇ ਇਨਕੁਆਰੀਆਂ ਖੁੱਲ੍ਹੀਆਂ, ਉਹਨਾਂ ਦੀਆਂ ਅਸੀਂ ਖੋਲ੍ਹਾਂਗੇ।